कि आने वाली 3 नवंबर को पूरे देश के विच चक्का जाम किया जाएगा। पूरा सो पहचानिए जो लड़े दीन के हेत, पुरजा पुरजा कट मरे कहू न छे खेत। इस टाइम केंद्र की सरकार ने साडे घर च आ के साडे गिरेबान हथ पाने की कोशिश की है। ये जट की जमीन की जट की होन की लड़ाई है। ये साडी मन के चलो आखिरी लड़ाई है। जे जित गए ते जित्तांगे लड़दे रहांगे, जे हार गए तुसीं लड़न जोगे रहना ही नहीं। ਅਸੀਂ ਥਾਣੇ 'ਚ ਜਾਈਏ, ਮੈਂ ਕਿਸੇ ਦੇ ਖਿਲਾਫ਼ 307 ਦਾ ਪਰਚਾ ਕਰਾਉਣਾ ਹੋਵੇ, ਪਹਿਲਾਂ ਥਾਣੇਦਾਰ ਪੁੱਛਦਾ ਕਿਹੜੀ ਤਲਵਾਰ ਸੀ, ਕਿਹੜੀ ਬੰਦੂਕ ਸੀ ਜਿਹਦੇ ਨਾਲ ਮਾਰਨ ਦੀ ਕੋਸ਼ਿਸ਼ ਕੀਤੀ ਆ। 307 ਦੇ ਪਰਚੇ ਦਾ ਮਤਲਬ ਹੈ ਅਟੈਂਪਟ ਟੂ ਮਰਡਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਬੈਠੇ ਹਾਂ ਸ਼ੰਭੂ ਖੁਰਦ ਰੇਲਵੇ ਜਾਮ ਕੀਤੀ ਹੋਈ ਹੈ, ਜਿੱਥੇ ਰੇਲ ਰੋਕੋ ਅੰਦੋਲਨ ਚੱਲ ਰਿਹਾ ਆ। ਸੋ ਕਿਸਾਨ ਯੂਨੀਅਨਸ ਦੇ ਨਾਲ ਅਤੇ ਇੱਥੇ ਅੱਜ ਹਰਿਆਣੇ ਤੋਂ ਅਤੇ ਰਾਜਸਥਾਨ ਤੋਂ ਵੀ ਸਾਡੇ ਕਿਸਾਨ ਵੀਰ ਅਤੇ ਉਹ ਜਥੇਬੰਦੀਆਂ ਦੇ ਆਗੂ ਆਏ ਹੋਏ ਨੇ। ਸੋ ਵਿਚਾਰ ਸਾਂਝੇ ਕਰਨਗੇ। ਸਤਿ ਸ਼੍ਰੀ ਅਕਾਲ ਜੀ। ਉੱਚੀ ਭਾਰਤੀ ਕਿਸਾਨ ਯੂਨੀਅਨ ਝੜੂਨੀ ਹਰਿਆਣੇ ਤੋਂ, ਅਤੇ ਸਾਡੀ ਕੱਲ੍ਹ ਕੁਰਕਸ਼ੇਤਰ ਦੇ ਵਿੱਚ ਇੱਕ ਮੀਟਿੰਗ ਹੋਈ ਹੈ। ਦੇਸ਼ ਲੈਵਲ ਦੇ ਕਿਸਾਨ ਸੰਗਠਨ ਨੇ, ਜਿੰਨੇ ਵੀ ਕਿਸਾਨ ਯੂਨੀਅਨਾਂ ਨੇ, ਉਹਨਾਂ ਦੇ ਪਦਾਧਿਕਾਰੀ ਆਏ ਹੋਏ ਸੀ, ਅਮਰਾਵਤੀ ਤੋਂ, ਯੂਪੀ ਤੋਂ, ਐਮਪੀ ਤੋਂ, ਅਤੇ ਰਾਜਸਥਾਨ ਤੋਂ, ਦਿੱਲੀ ਤੋਂ, ਉੜੀਸਾ ਤੋਂ, ਮਹਾਰਾਸ਼ਟਰ ਤੋਂ, ਜਿੰਨੇ ਵੀ ਵੱਡੇ ਸੰਗਠਨ ਨੇ ਉਹਨਾਂ ਦੇ ਸਾਰਿਆਂ ਦੇ ਪਦਾਧਿਕਾਰੀ। ਸਰਦਾਰ ਬੀਐਮ ਸਿੰਘ ਉੱਥੇ ਸੀਗੇ, ਸਰਦਾਰ ਰਜੋਵਾਲ ਸਾਹਿਬ ਉੱਥੇ ਸੀ, ਗੁਰਨਾਮ ਸਿੰਘ ਝੜੂਨੀ ਸੀ, ਅਲਾਬ ਜੀ ਸੀ ਗੰਗਾਨਗਰ ਤੋਂ, ਭਾਈ ਰਣਜੀਤ ਸਿੰਘ ਜੀ ਰਾਜੂ ਨੇ ਸਾਡੇ ਨਾਲ, ਉਹ ਵੀ ਅਤੇ ਹਨੂੰਮਾਨਗੜ੍ਹ ਤੋਂ ਵੀ ਆਏ ਸੀਗੇ, ਵਿਨੋਦ ਜੀ ਨੇ ਪਿੱਛੇ ਰਾਜਸਥਾਨ ਤੋਂ, ਨੇ ਭਾਈ ਐਡਵੋਕੇਟ ਹਰਵਿੰਦਰ ਸਿੰਘ ਜੀ ਖਾਨ ਸਾਹਿਬ, ਅਤੇ ਉੱਥੇ ਸਾਰੇ ਹੀ ਉੱਥੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਸੀਗੀ, ਜਿੰਨੇ ਵੀ ਕਿਸਾਨ ਸੰਗਠਨ ਸੀਗੇ, ਉਹਨਾਂ ਨੇ ਸਭ ਨੇ ਇੱਕ ਫੈਸਲਾ ਲਿੱਤਾ ਕਿ ਆਉਣ ਵਾਲੀ 3 ਨਵੰਬਰ ਨੂੰ ਪੂਰੇ ਦੇਸ਼ ਦੇ ਵਿੱਚ ਚੱਕਾ ਜਾਮ ਕੀਤਾ ਜਾਊਗਾ। ਅਤੇ ਜਿੰਨੀ ਵੀ ਜਥੇਬੰਦੀਆਂ ਪੰਜਾਬ ਦੇ ਵਿੱਚ, ਅਸੀਂ ਅੱਜ ਸੰਭੂ ਕਰਦੇ ਹਾਂ, ਬੀਬੀ ਸਿਮਰਜੀਤ ਕੌਰ ਗਿੱਲ ਜੀ ਸਾਡੇ ਨਾਲ ਨੇ ਇੱਥੇ ਲਾਈਵ ਹੋਏ ਨੇ, ਅਤੇ ਇਹਨਾਂ ਨੇ ਸਪੈਸ਼ਲੀ ਸਾਨੂੰ ਆਹ ਗੱਲ ਕਹੀ ਸੀਗੀ ਕਿ ਕਿਤੇ ਨਾ ਕਿਤੇ ਸਾਨੂੰ ਵੀ ਮਿਸਗਾਈਡ ਕੀਤਾ ਸੀਗਾ, ਅਤੇ ਹੁਣ ਅਸੀਂ ਕਿਸਾਨ ਯੂਨੀਅਨ ਦੀ ਕੌਲ 'ਤੇ ਹੀ ਆਉਣਾ ਹੈ। ਅਤੇ ਜਿੰਨੀ ਵੀ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ, ਚਾਹੇ ਉਹ 31 ਸੰਗਠਨ ਇਕੱਠੇ ਹੋ ਕੇ ਚੱਲ ਰਹੇ ਨੇ, ਉਹਨਾਂ ਨੂੰ ਵੀ ਸਾਡੀ ਅਪੀਲ ਹੈ ਕਿ ਨਾਲ ਦੇ ਨਾਲ ਹੁਣ 3 ਨਵੰਬਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਅਸੀਂ ਚੱਕਾ ਜਾਮ ਦਾ ਇੱਕ ਫੈਸਲਾ ਲਿੱਤਾ ਹੈ 3 ਨਵੰਬਰ 'ਤੇ। ਇੱਕ ਸਾਂਝੀ ਕੌਲ, ਸਾਂਝਾ ਸੰਦੇਸ਼ ਅਸੀਂ ਦੇਸ਼ ਨੂੰ ਦੇਣਾ ਚਾਹੁੰਦੇ ਹਾਂ, ਅਤੇ ਸਰਕਾਰ ਨੂੰ ਜਗਾਉਣ ਵਾਸਤੇ ਤੁਸੀਂ ਸਾਡੀ ਇਸ ਚੱਕਾ ਜਾਮ ਦੇ ਵਿੱਚ ਸਾਥ ਦਿਓ, ਅਤੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਇੱਕਮੁੱਠ ਹੋ ਕੇ ਅਸੀਂ ਚੱਲੀਏ, ਤਾਂ ਜੋ ਅੰਦੋਲਨ ਨੂੰ ਮਜ਼ਬੂਤੀ ਕਰਕੇ ਰੱਖਿਆ ਜਾਵੇ। ਹੁਣ ਮੈਂ ਮੇਰੇ ਵੀਰ ਰਾਜੂ ਜੀ ਸਾਰੇ ਘਰ ਬੈਠੇ ਸੁਣਦੇ ਸੀ, ਜਿਹਨਾਂ ਨੂੰ ਸਤਿ ਸ਼੍ਰੀ ਅਕਾਲ, ਜੈ ਕਿਸਾਨ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਹੂ ਨਾ ਛੇ ਖੇਤ। ਇਸ ਟਾਈਮ ਕੇਂਦਰ ਦੀ ਸਰਕਾਰ ਨੇ ਸਾਡੇ ਘਰ ਚ ਆ ਕੇ ਸਾਡੇ ਗਿਰੇਬਾਨ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਇਤਿਹਾਸ ਗਵਾਹ ਹੈ, ਜਦੋਂ ਜਦੋਂ ਦਿੱਲੀ ਨੇ ਪੰਗਾ ਲਿਆ ਕਿਸਾਨਾਂ ਨਾਲ, ਕਿ ਮੇਰੀ ਕੌਮ ਨਾਲ ਬੁੱਧਰੇ ਮੂੰਹ ਡਿੱਗਣਾ ਪਿਆ। ਇਹ ਜੱਟ ਦੀ ਜ਼ਮੀਨ ਦੀ ਜੱਟ ਦੀ ਹੋਣ ਦੀ ਲੜਾਈ ਹੈ। ਇਹ ਗੱਲ ਤੈਅ ਹੈ ਵੀ ਜਿਹਦੇ ਕੋਲ 1 ਕਿੱਲਾ ਜ਼ਮੀਨ ਆ ਗੰਡਾਸਾ, ਉਹ ਵੀ ਮੋਢੇ 'ਤੇ ਰੱਖੂਗਾ। ਜਿਹਦੇ ਕੋਲ 20 ਕਿੱਲੇ ਜ਼ਮੀਨ ਆ ਗੰਡਾਸਾ, ਉਹ ਵੀ ਮੋਢੇ 'ਤੇ ਰੱਖੂਗਾ। ਅਸੀਂ ਜ਼ਮੀਨਾਂ ਬਿਨਾਂ ਸਾਡੇ ਜਵਾਕਾਂ ਨੂੰ ਰਿਸ਼ਤੇ ਨਹੀਂ ਹੁੰਦੇ। ਦਿੱਲੀਏ ਤੂੰ ਸੋਚ ਕਿਵੇਂ ਲਿਆ ਕਿ ਤੂੰ ਐਡਾ ਵੱਡਾ ਫੈਸਲਾ ਲੈ ਲਏਗੀ ਅਤੇ ਕੋਈ ਹਲਚਲ ਨਹੀਂ ਹੋਊਗੀ। ਸਾਥੀਓ, ਜਿਹੜੀ ਮੈਂ ਗੱਲ ਮੁੱਕਦੀ ਕਹਿਣਾ ਚਾਹੁੰਦਾ, ਲਾਈਵ ਜ਼ਿਆਦਾ ਲੰਬਾ ਨਹੀਂ ਕਰਨਾ। ਇਹ ਆਹ ਜਿਹੜਾ ਅੰਦੋਲਨ ਹੈ, ਇਹ ਪਹਿਲੀ ਵਾਰੀ ਹੈ ਵੀ ਕਿਸਾਨ, ਮਜ਼ਦੂਰ, ਕਰਮਚਾਰੀ, ਮੁਲਾਜ਼ਮ, ਹਰੇਕ ਵਰਗ ਨਾਲ ਜੁੜ ਕੇ ਇਕੱਠਾ ਹੋ ਕੇ ਅੰਦੋਲਨ ਲੜ ਰਿਹਾ। ਅਤੇ ਜਿਹੜੀ ਅਧੂਰੀ ਆਜ਼ਾਦੀ ਅਸੀਂ ਜੀ ਰਹੇ ਸੀਗੇ, ਉਸ ਆਜ਼ਾਦੀ ਨੂੰ ਸੰਪੂਰਨ ਕਰਨ ਦਾ ਅਤੇ ਆਪਦੇ ਸੰਪੂਰਨ ਹੱਕ ਲੈਣ ਦਾ ਇਹ ਟਾਈਮ ਆ ਚੁੱਕਿਆ ਸੱਜਣੋ। ਇਸ ਕਰਕੇ ਅਸੀਂ ਆਹ ਮੌਕਾ ਜੇ ਗਵਾ ਲਿਆ, ਫਿਰ ਮੌਕਾ ਪਤਾ ਨਹੀਂ ਕਦੋਂ ਬਣਨਾ। ਮੈਂ ਤਾਂ ਥਾਂ ਥਾਂ ਕਹਿਣਾ, ਇੱਥੇ ਫਿਰ ਕਹਿ ਕੇ ਅਖੀਰ 'ਚ ਗੱਲ ਨੂੰ ਖਤਮ ਕਰਦਾ। ਇਹ ਸਾਡੀ ਮੰਨ ਕੇ ਚੱਲੋ ਆਖਰੀ ਲੜਾਈ ਹੈ। ਜੇ ਜਿੱਤ ਗਏ ਤੇ ਜਿੱਤਾਂਗੇ, ਲੜਦੇ ਰਹਾਂਗੇ, ਜੇ ਹਾਰ ਗਏ ਤੁਸੀਂ ਲੜਨ ਜੋਗੇ ਰਹਿਣਾ ਹੀ ਨਹੀਂ। 1957 ਤੋਂ ਬਾਅਦ 100 ਸਾਲ ਬਾਅਦ ਕ੍ਰਾਂਤੀ ਆਈ ਸੀ, ਫਿਰ ਪਤਾ ਨਹੀਂ ਕਦੋਂ ਆਉਣੀ ਆ। ਸਾਰਿਆਂ ਨੂੰ ਜੈ ਕਿਸਾਨ। ਵੀਰ ਜੀ ਨਾਲ ਗੱਲ ਕਰਾ ਦੇ।
जो तीन कानून हिंदुस्तान सरकार ने बनाए ने जिन्हां दा बड़ा जोर शोर नाल बीजेपी ते दे सहयोगी कई प्रचार करते हैं भी बड़ा किसान दे लई बड़े लाहेवंद कानून ने बट दस माँ का पुत एक भी नहीं रहा भी ये लाहा किड़ा है किसान का ये किसान नूं फायदा किड़ा होने वाला तो जदों किसान जथेबंदियां ने ये अगेंस्ट इनू चंगी तरह जाँच के पर के अगेंस्ट एजीटेशन करने शुरू किए इस सरकार ने खोजियां हरकतें कीतियां ने जिवें हरियाणे दे विच 307 का परचा अं थाने जाइए मैं किसी के खिलाफ 307 का परचा कराना होना थानेदार पुछता कि तलवार सी कि बंदूक सी जिदे मारन की कोशिश की 307 के परचे का मतलब है अटैम्प्ट टू मर्डर भी मर्डर करने वास्ते बंदा आया तो 367 बंद हरियाणा सरकार ने 307 के परचे किए हैं तो ना किसी के हाथ के कोई तलवार आ ना बंदूक आ किसी के हाथ के डंडा भी नहीं एडी मैं कह सकता भी अंग्रेज गौरमेंट भी किते ना किते कोई बहाना कोई अक्यूज लभदी होनी इन्होंने बिना बहाने दे ही किसानां ते एक परचा वाला ये तो दबका आ डराउण की कोशिश आ बट जिहड़ा सब तो माड़ा मैं कहिंदा हरियाणा नहीं हिंदुस्तान नहीं पूरी दुनिया च जेकर किते भी जिथे डेमोक्रेसी आ उत्थे कोर्ट दे विच जाण दा जे हक जेकर किसी ने खोया ता ये मोदी सरकार जिहड़ी आ जिन्हें कोर्ट दे विच जाण दा हक खोया अज तक ये फंडामेंटल राइट आ साडा मौलिक अधिकार आ भी जदों कोई तकड़ा माड़े ते चढ़ के आवे उहदे कोई बस ना चले तां उह सरकार कोल जांदा जदों सरकार भी ना सुणदी सरकार दा कोई मुलाजम भी ना सुणदा फिर उह बंदा कोर्ट दे कोल जांदा बट इन्हां ने कोर्ट दे कोल जाण दा हक जिहड़ा आ इन्होंने कहा भी कोई भी डिस्प्यूट परचेजर ते प्रोड्यूसर दे विच होएगा भी वह सिर्फ SDM कोल जा सकदा SDM कौन है सरकार SDM कौन है सरकार दा हिस्सा ते उदों बाद कहिंदा सिर्फ डिस्ट्रिक्ट मजिस्ट्रेट यानी DM कोल जा सकदे आ यानी कोर्ट ते जाण दा जे अधिकार पूरी दुनिया दे विच इदां दा कोई कानून बनाया है तो केवल ते केवल इस मोदी सरकार ने बनाया कि इसदे अगेंस्ट सानू सारे ही जिन्हें भी किसान भरा ने जां मजदूर भरा ने जां व्यापारी ने क्योंकि इहदा इफेक्ट जिहड़ा आ ओह देश दे हर एक नागरिक ते पैणा है किसान दी जिहड़ी फसल आ इन्हां ने 10 रुपयां च खरीद लैणी है किलो ते इसे व्यापारी ने अडानी आ जां भावें कोई होर आ ओह 10 रुपये च खरीद के ते कंज्यूमर जिहड़ा इस सरकार नूं उल्टा इन्हां ने बेचना 500-500 रुपये किलो दे विच तो जिथे इन्हां दा वाह चलदा आ उत्थे इदां हो भी रिहा एग्जाम्पल आ पूरी दुनिया के अच्छ हिंदुस्तान के अंदर प्लास्टिक का दाना कोई भी प्लास्टिक का प्रोडक्ट बनाने वाली कुर्सी बनाने वाली मेज बनाने वाली जी भी कोई फैक्ट्री या कोई इंडस्ट्री आ प्लास्टिक दाना लेंदी आ ग्रैनुअल प्लास्टिक का लैके बना पूरी दुनिया के अंदर प्लास्टिक हिंदुस्तान का हर इंडस्ट्री वाला पूरी दुनिया च महंगी खरीदता है कारण की आ इत्थे अंबानी की जिहड़ी आ मोनोपोली आ प्लास्टिक के अंदर जिन्नी भी प्लास्टिक ग्रेनुअल बेचण वाली कंपनियां हिंदुस्तान दे विच पिछले 20-25 साल तो जदों भी कोई आई आ इन्हें रेट एकदम थले गिर देना वो कंपनी भज जाती है उदों बाद फिर ये अपने रेट राइज कर देंगे इदां ही साडे नाल होनी आ इन्हां ने की करना जे कोई दूजा परचेजर आएगा रेट जिहड़ा वधाएगा इन्हां ने रेट वध करके लै लेने ਤੇ ਫਾਰਮਰ ਨੇ ਚਾਹ ਨਾਲ ਇਹਨਾਂ ਨੂੰ ਦੇ ਦੇਣਾ ਤੇ ਫਿਰ ਜਦੋਂ ਉਹਨਾਂ ਨੇ ਦੌੜ ਜਾਣਾ ਖਰੀਦਦਾਰਾਂ ਨੇ ਜਿਹੜੀਆਂ ਮੰਡੀਆਂ ਨੇ ਇਹਨਾਂ ਨੇ ਖਤਮ ਹੋ ਜਾਣਾ ਉਦੋਂ ਬਾਅਦ ਇਹਨਾਂ ਨੇ ਕਿਸਾਨ ਦਾ ਰੇਟ 5 ਰੁਪਏ ਤੇ ਲੈਣਾ ਤੇ ਵੇਚਣਾ 10 ਗੁਣਾ ਰੇਟ ਤੇ 500 ਰੁਪਏ 'ਚ ਇਹ ਚੀਜ਼ ਉਹਦਾ ਜਿਹੜਾ ਅਸਰ ਆ ਇਹ ਕਿਸਾਨ 'ਤੇ ਨਹੀਂ ਪਏਗਾ ਇਹ ਮਜ਼ਦੂਰ 'ਤੇ ਵੀ ਪਏਗਾ ਵਪਾਰੀ 'ਤੇ ਵੀ ਪਏਗਾ ਮੈਂ ਕਹਿੰਦਾ ਹਿੰਦੁਸਤਾਨ ਦੇ ਵਿੱਚ ਰਹਿਣ ਵਾਲੇ ਹਰ ਇਨਸਾਨ 'ਤੇ ਪਏਗਾ ਸੋ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਨਾ ਸੋਚੋ ਵੀ ਕਿਸਾਨਾਂ ਦੀ ਲੜਾਈ ਆ ਇਹ ਸਾਰਿਆਂ ਦੀ ਸਾਂਝੀ ਲੜਾਈ ਆ ਇਹਦੇ 'ਚ ਹਿੱਸਾ ਪਾਉਣਾ ਚਾਹੀਦਾ ਸੋ ਭਰਾਵੋ ਬੇਨਤੀ ਹੱਥ ਜੋੜ ਕੇ ਲਾਈਵ ਲੰਬਾ ਨਾ ਹੋਏ ਸੋ ਆਪਾਂ ਨੇ ਅੱਗੇ ਵੀ ਜਿਵੇਂ ਬੀਬੀ ਆ ਸਿਮਰਨ ਕੌਰ ਗਿੱਲ ਆ ਇੱਦਾਂ ਦੇ ਜਿਹੜੇ ਸਮਾਜ ਸੇਵੀ ਕਹਿ ਲਓ ਜਾਂ ਦੇਸ਼ ਦੇ ਹਰ ਇੱਕ ਵਸਨੀਕ ਦੇ ਲਈ ਚੰਗੀ ਸੋਚ ਲੈ ਕੇ ਚੱਲਣ ਵਾਲੇ ਜਿਹੜੇ ਲੋਕ ਨੇ ਇਹਨਾਂ ਨੂੰ ਆਪਾਂ ਨੇ ਇਹਨਾਂ ਦੀ ਗੱਲ ਨੂੰ ਆਪਾਂ ਨੇ ਤਵੱਜੋ ਦੇਣੀ ਆ ਕਿਸਾਨ ਯੂਨੀਅਨ ਦੇ ਥੱਲੇ ਲੱਗ ਕੇ ਕੋਈ ਅਕਾਲੀ ਆ ਕੋਈ ਕਾਂਗਰਸੀ ਆ ਕੋਈ ਆਮ ਆਦਮੀ ਪਾਰਟੀ ਵਾਲਾ ਵੋਟ ਸਾਰਿਆਂ ਨੇ ਲੈਣ ਆਉਣੀ ਆ ਭਾਵੇਂ ਉਹ ਮਜ਼ਦੂਰ ਦੇ ਦਰਵਾਜ਼ੇ 'ਤੇ ਜਾਏ ਉਹਨੂੰ ਕਹੋ ਵੀ ਕਿਸਾਨ ਯੂਨੀਅਨ ਦੇ ਥੱਲੇ ਲੱਗ ਪਹਿਲਾਂ
उत्थे चल के उत्थे साथ दे उत्थे जिहड़ा साडे नाल खड़ेगा उही साडे पिंड बड़ेगा। ये नारा घर घर दे विच होए ये लोग सानू वरतदे आ साडा जिहड़ा किसान दा ते मजदूर दा ये यूज सानू करदे आ। राजनीति कोई होवे साडे कोल दो तीन विकल्प हो जांदे ने। हुण असीं पहला कांग्रेस नू छड्डदे सी अकालियों को जा वड़दे सी अकालियों नू छड्डिया कांग्रेस को चल गए। तीजा विकल्प कट लिया आम आदमी पार्टी हैगे ने सारे एक उसदे ने जे किसान दे मुद्दे ते आईए साडे लई कोई नहीं खड़दा। अज ये सानू वरतदे आ अज लोड़ आ असीं इहनां नू वरतीए कोई भी किसी पार्टी का उन्हूं आपां वरतीए अपने लिए वरतीए जिवे वरत के सानू सुट दिंदे आ ਤੁਸੀਂ ਸੁੱਟਿਓ ਤੇ ਨਾ ਸੁੱਟਿਓ ਵਰਤ ਇਹਨਾਂ ਨੂੰ ਪੱਕਾ ਲਓ। ਸੋ ਮੇਰੀ ਇਹ ਬੇਨਤੀ ਆ ਭਰਾਵੋ ਵੀਰੇ ਇੱਕ ਸਵਾਲ ਆ ਜਿਹੜੇ ਸਾਰੇ ਆਪਣੇ ਨਾ ਯੂਥ ਦਾ ਸਵਾਲ ਆ ਵੀ ਆਪਾਂ ਦਿੱਲੀ ਕਿਉਂ ਇਹ ਵੀ ਮਾੜਾ ਜਿਹਾ ਸਮਝਾਓ ਕਿਉਂਕਿ ਤਾਂ ਕਿ ਯੂਥ ਦੇ ਖਾਨੇ ਪਵੇ ਵੀ ਚੱਕਰ ਕੀ ਆ ਕਿਉਂਕਿ ਤੁਸੀਂ ਤਾਂ ਕਿਸਾਨ ਯੂਨੀਅਨ ਦੇ ਹੋ ਤੁਸੀਂ ਦੱਸੋ ਇਹ ਗੱਲ। ਦੇਖੋ ਯੂਥ ਦੀ ਇਹਦੇ ਚ ਸ਼ਮੂਲੀਅਤ ਜਿਹੜੀ ਆ ਵੀ ਉਹ ਮੈਂ ਇਹ ਚਾਹੁੰਦਾ ਵੀ 80% ਯੂਥ ਦੀ ਹੋਣੀ ਚਾਹੀਦੀ ਆ ਕਿਉਂਕਿ ਜਿਹੜਾ ਫਿਊਚਰ ਆ ਇਹ ਜਿਹੜੀ ਚੀਜ਼ ਦਾ ਇਹਦਾ ਅਸਰ ਇਹ ਨਹੀਂ ਵੀ ਅੱਜ ਹੀ ਆ ਗਿਆ। ਇਹ ਕਿਸਾਨ ਜਿੱਥੇ ਬੰਦੀਆਂ ਕਹਿੰਦੇ ਨੇ ਤੁਹਾਨੂੰ 2 ਸਾਲ ਚੰਗਾ ਰੇਟ ਵੀ ਮਿਲ ਜਾਏਗਾ ਜਦੋਂ ਇਹ ਪ੍ਰਾਈਵੇਟ ਵਾਲੇ ਖਰੀਦਣਗੇ। APMC ਸਾਡੀ ਖਤਮ ਹੋਏਗੀ ਇਹ ਇੱਕ ਵਾਰੀ ਲੱਗੇਗਾ ਵੀ ਮੋਦੀ ਜੀ ਤਾਂ ਸੱਚ ਕਹਿੰਦੇ ਸੀ ਵੀ ਬਹੁਤ ਵਧੀਆ ਰੇਟ ਸਾਨੂੰ ਮਿਲ ਗਿਆ ਬਟ ਉਦੋਂ ਬਾਅਦ ਸਾਰੀ ਜ਼ਿੰਦਗੀ ਇਹਨੂੰ ਹੰਢਾਉਣਾ ਇਸ ਸੰਤਾਪ ਨੂੰ ਹੰਢਾਉਣਾ ਤੁਸੀਂ ਆ ਵੀਰੋ। ਯੂਥ ਵਾਲੇ ਅੱਜ ਤੱਕ ਵੀ ਮੈਂ ਦੇਖ ਰਿਹਾ ਇਹਨਾਂ ਦੀ ਪਰਸੈਂਟੇਜ ਕਿਸਾਨ ਯੂਨੀਅਨ ਦੇ ਜਿੰਨੇ ਵੀ ਮੁਜ਼ਾਹਰੇ ਨੇ ਰੋਸ ਮੁਜ਼ਾਹਰੇ ਨੇ ਰੋਡ ਜਾਮ ਨੇ ਰੇਲ ਰੋਕੋ ਅੰਦੋਲਨ ਆ ਇਹਦੇ 'ਚ ਬਹੁਤ ਸ਼ਮੂਲੀਅਤ ਘੱਟ ਆ। ਸੋ ਵੀਰੋ ਜਦੋਂ ਕਲਾਕਾਰ ਸਾਡੇ ਜਿਨ੍ਹਾਂ ਦੇ ਮਗਰ ਆਪਾਂ ਲੱਗੇ ਹਾਂ ਉਹ ਇੱਥੇ ਆ ਗਏ ਜਦੋਂ ਸਾਡੀ ਜਥੇਬੰਦੀਆਂ ਇੱਥੇ ਆ ਗਈਆਂ ਰਾਜਨੀਤਿਕ ਪਾਰਟੀਆਂ ਇੱਥੇ ਆ ਗਈਆਂ ਆਪਾਂ ਘਰੇ ਕੀ ਕਰਦੇ ਹਾਂ। ਸਾਨੂੰ ਇਹਦੇ 'ਚ 80% ਯੋਗਦਾਨ ਯੂਥ ਦਾ ਹੋਣਾ ਚਾਹੀਦਾ ਅਤੇ ਕਿਸਾਨ ਯੂਨੀਅਨ ਯੂਥ ਹੁਣ ਤੁਸੀਂ ਦੇਖ ਲਓ ਵੀ ਕਿਸੇ ਵੀ ਪਾਰਟੀ ਰਾਜਨੀਤਿਕ ਪਾਰਟੀ ਦਾ ਇੱਕ ਯੂਥ ਵਿੰਗ ਹੁੰਦਾ ਕਿਸਾਨ ਯੂਨੀਅਨ ਯੂਥ ਵਿੰਗ ਇੱਕ ਬਣਾਵੇ ਤੁਸੀਂ ਮੌਕਾ ਹੀ ਨਹੀਂ ਦਿੱਤਾ। ਕੋਈ ਯੂਥ ਵਾਲਾ ਜਾਂਦਾ ਹੀ ਨਹੀਂ ਉੱਥੇ ਬਜ਼ੁਰਗ ਹੀ ਹੁੰਦੇ ਨੇ ਅੱਜ ਤੱਕ ਮੈਂ ਪੰਜਾਬ ਅਤੇ ਹਰਿਆਣੇ 'ਚ ਦੇਖਦਾ ਉੱਥੇ ਸਾਰੇ 50 ਸਾਲ ਤੋਂ ਉੱਤੇ ਵਾਲੇ ਹੁੰਦੇ ਨੇ ਜਿਵੇਂ ਕਿ ਫਿਕਰੀ ਉਹਨਾਂ ਨੂੰ ਆ ਨੌਜਵਾਨਾਂ ਨੂੰ ਆਪਣੀ ਜਿਹੜੇ ਭਵਿੱਖ ਬਾਰੇ ਕੋਈ ਚਿੰਤਾ ਹੈ ਹੀ ਨਹੀਂ। ਸੋ ਵੀਰੋ ਆਪਾਂ ਬੜੇ ਸਿਆਣੇ ਬਣੋ ਸਿਆਣੇ ਬਣ ਕੇ ਯੂਥ ਇਹਦੇ 'ਚ ਜ਼ਿਆਦਾ ਸ਼ਮੂਲੀਅਤ ਪਾਵੇ। ਕਹੋ ਵੀ ਬਾਪੂ ਡੰਡਾ ਤੇਰੇ ਨੇ ਲੱਗਣ ਦੇਣਾ ਸੋਟੀ ਮੈਂ ਸਿਰ 'ਤੇ ਖਾਣੀ ਆ ਜਿਹੜੀ ਸਰਕਾਰ ਮਾਰੇਗੀ ਜਿੱਦਣ ਦਿੱਲੀ ਨੂੰ ਚੱਲਣਾ ਆਪਾਂ ਨੇ। ਸੋ ਆਪਾਂ ਅੱਗੇ ਹੋ ਕੇ ਤੁਰੀਏ ਆਪਾਂ ਅੱਗੇ ਲੱਗੀਏ ਆਰਡਰ ਬਜ਼ੁਰਗਾਂ ਦਾ ਹੋਵੇ ਕਿਸਾਨ ਯੂਨੀਅਨ ਵਾਲਿਆਂ ਦਾ ਹੋਵੇ ਅਤੇ ਅੱਗੇ ਜਿਹੜੀ ਕਾਰਗੁਜ਼ਾਰੀ ਆ ਉਹ ਆਪਾਂ ਅੱਗੇ ਹੋ ਕੇ ਕਰੀਏ। ਸੋ ਇਹ ਬੇਨਤੀ ਮੇਰੀ ਯੂਥ ਵਾਲੇ ਕਿਸਾਨ ਭਰਾਵਾਂ ਨੂੰ ਵੀ ਆ। ਕਿਸਾਨ ਨਹੀਂ ਮੈਂ ਮਜ਼ਦੂਰ ਨੂੰ ਵੀ ਕਹਿੰਦਾ ਮੈਂ ਵਪਾਰੀ ਨੂੰ ਵੀ ਕਹਿੰਦਾ ਸਭ ਤੋਂ ਵੱਧ ਮਰਨਾ ਵਪਾਰੀ ਅਤੇ ਮਜ਼ਦੂਰ ਨੇ ਸਭ ਤੋਂ ਵੱਧ ਮਰਨਾ ਸਭ ਤੋਂ ਵੱਧ ਅਸਰ ਜਿਹੜਾ ਹੋਣਾ ਆ ਕਿਸਾਨ ਮਜ਼ਦੂਰ ਅਤੇ ਵਪਾਰੀ 'ਤੇ ਹੋਣਾ। ਜੇ ਕਿਸਾਨ ਦੇ ਜੇਬ 'ਚ 2 ਦਾਣੇ ਵੇਚ ਕੇ ਪੈਸੇ ਆਉਂਦੇ ਨੇ ਤਾਂ ਹੀ ਦੀਵਾਲੀ ਨੂੰ ਦੁਸਹਿਰੇ ਨੂੰ ਜਿਹੜੇ ਬਾਜ਼ਾਰ ਨੇ ਸ਼ਹਿਰਾਂ 'ਚ ਲੱਗਦੇ ਨੇ ਵਪਾਰੀਓ ਦੁਕਾਨਦਾਰੋ ਤੁਹਾਡਾ ਵੀ ਬੇੜਾ ਗਰਕ ਹੀ ਹੋ ਜਾਣਾ ਇਹ ਤੋਂ ਬਾਅਦ ਜੇ ਕਿਸਾਨ ਦੀ ਜੇਬ 'ਚ ਪੈਸਾ ਨਾ ਹੋਇਆ ਆਉਣਾ ਤੁਹਾਡੇ ਕੋਲ ਵੀ ਨਹੀਂ। ਸੋ ਵੀਰੋ ਰਲ ਮਿਲ ਕੇ ਇਹਦੇ ਵਿੱਚ ਸਾਰੇ ਹੀ ਆਪਣੀ ਸ਼ਮੂਲੀਅਤ ਆਪਣਾ ਹਿੱਸਾ ਪਾਓ। ਇਹ ਇੱਕ ਜੱਗ ਇਹੋ ਜਿਹਾ ਜੱਗ ਆ ਵੀ ਜਿਹਦੇ 'ਚ ਅਹੁਤੀ ਦੇਣਾ ਸਾਡਾ ਫਰਜ਼ ਬਣਦਾ ਹੈ। ਇਹੋ ਜਿਹੀ ਆਜ਼ਾਦੀ ਦੀ ਲੜਾਈ ਆ ਇਸ ਤਰ੍ਹਾਂ ਦੀ ਇੱਡੀ ਮਾੜੀ ਲੜਾਈ ਮੈਂ ਕਹਿੰਦਾ ਵੀ ਕਦੇ ਸਾਨੂੰ ਆਪਣੇ ਭਵਿੱਖ ਬਾਰੇ ਅਸੀਂ ਇਹ ਸੋਚਦੇ ਸੀ ਆਜ਼ਾਦੀ ਲੈਣ ਬਾਰੇ ਇਹ ਤੇ ਸਦਾ ਤਾਂ ਜ਼ਿੰਦਗੀ ਇਹ ਕਹਿ ਲਓ ਵੀ ਨਾ ਸਾਡਾ ਸਾਡੀ ਜ਼ਮੀਨ ਸਾਡੇ ਕੋਲ ਰਹਿਣੀ ਆ ਨਾ ਸਾਡੀ ਇੱਜ਼ਤ ਸਾਡੇ ਕੋਲ ਰਹਿਣੀ ਆ। ਇਹ ਕੀ ਅੱਜ ਦੇ ਨੌਜਵਾਨ 20-20 ਹਜ਼ਾਰ ਦੇ ਡੈਕ ਟਰੈਕਟਰਾਂ ਤੇ ਲਾਈ ਫਿਰਦੇ ਤੁਹਾਡੇ ਕੋਲ ਤੇ ਟਰੈਕਟਰ ਵੀ ਨਹੀਂ ਰਹਿਣਾ ਵੀਰੋ। ਸੋ ਇਹ ਬੇਨਤੀਆਂ ਮੈਂ ਕਰਦਾ ਹੋਇਆ ਖਿਮਾ ਦਾ ਜਾ ਚੁੱਕਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੱਲ ਮੈਂ ਥੋੜੀ ਜਿਹੀ ਸੀ ਵੀ ਦਿੱਲੀ ਘੇਰਨ ਦੀ ਗੱਲ ਕਰਦੇ ਨੌਜਵਾਨ ਜੀ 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 ਨੌਜਵਾਨਾਂ ਦਾ ਸਵਾਲ ਇਹਦਾ ਮੈਂ ਜਵਾਬ ਬੜੇ ਤਰੀਕੇ ਨਾਲ ਦੇਣਾ ਮੇਰੇ ਵੀਰੋ। ਉਤੇਜਿਤ ਨਹੀਂ ਹੋਣਾ ਉਤਸ਼ਾਹ ਰੱਖਣਾ ਪਰ ਅਕਲ ਰੱਖਣੀ ਹੈ। ਦਿੱਲੀ ਘੇਰਨ ਲੱਗਿਆਂ ਆਪਾਂ ਸ਼ੰਭੂ ਬਾਰਡਰ ਤੋਂ ਪਾਰ ਟੱਪਣਾ ਸੌਖਾ ਕੰਮ ਨਹੀਂ। ਆਪਾਂ ਸੋਚੀਏ ਇਕੱਲਾ ਪੰਜਾਬ ਦਿੱਲੀ ਘੇਰ ਲੂਗਾ ਘੇਰ ਲਾਂਗੇ ਪਰ ਜੋ ਸਾਡਾ ਉਦੇਸ਼ ਹੈ ਉਹ ਦਿੱਲੀ ਕਿਉਂ ਘਿਰੂਗੀ। ਦਿੱਲੀ ਉਦਣ ਘਿਰਨੀ ਹੈ ਜਿੱਦਣ ਹਰਿਆਣਾ ਚੱਲੂਗਾ ਉੱਧਰੋਂ ਰਾਜਸਥਾਨ ਵਾਲੇ ਵੀਰ ਚੱਲਣਗੇ ਅਤੇ ਮੈਂ ਉੱਤੋਂ UP ਚੱਲੂਗੀ। ਜਦੋਂ ਚਾਰੇ ਪਾਸਿਓਂ ਆਪਾਂ ਘੇਰਾਂਗੇ ਦਿੱਲੀ ਉੱਧਣ ਘਿਰਨੀ ਹੈ। ਅੱਜ ਆਪਾਂ ਖਾਲੀ ਨਾਰਾ ਮਾਰ ਦਈਏ ਦਿੱਲੀ ਘੇਰ ਲਾਂਗੇ ਨਹੀਂ। ਇਸ ਅੰਦੋਲਨ ਨੂੰ ਥੋੜ੍ਹਾ ਟਾਈਮ ਦਿਓ। ਟਾਈਮ ਕਾਹਦੇ ਵਾਸਤੇ? ਹਰਿਆਣੇ ਦੇ ਲੋਕ ਜਾਗ ਰਹੇ ਆ ਕਿਉਂ ਸ਼ੁਰੂਆਤ ਪਿੱਪੜੀ ਤੋਂ ਹੋਈ। ਹਰਿਆਣੇ ਦੇ ਲੋਕ ਜਾਗ ਰਹੇ ਆ ਸਾਡਾ ਕਿਸਾਨ ਜਿਹੜਾ ਸੰਘ ਹੈ ਜਾਗ ਰਿਹਾ ਕੋਈ ਸੁੱਤਾ ਨਹੀਂ ਪਿਆ। ਸਾਡੀ ਕੋਸ਼ਿਸ਼ ਹੈ ਜਿਹੜੇ ਰਾਜਸਥਾਨ ਦੇ ਸਾਡੇ ਵੀਰ ਹੈ ਜਿਹੜੀ ਕੱਲ੍ਹ ਮੀਟਿੰਗ ਹੋਈ ਉਹ ਇਸੇ ਵਾਸਤੇ ਹੋਈ ਦਿੱਲੀ ਘੇਰਨ ਵਾਸਤੇ ਹੋਈ। ਦਿੱਲੀ ਕਿਤੋਂ ਘਿਰਨੀ ਹੈ ਜਦੋਂ ਸਾਰੇ ਹੌਲੀ ਹੌਲੀ ਉੱਠੇ ਰਾਜਸਥਾਨ ਦੇ ਵੀਰ ਅੱਜ ਸਾਡੇ ਇੱਥੇ ਆਏ ਹੋਏ ਸਾਰੇ ਇਹਨਾਂ ਦੇ ਮਨ 'ਚ ਵੀ ਸਾਡੇ ਮਨ 'ਚ ਵੀ ਉੱਡਾ ਹੀ ਵੱਡਾ ਵਲਵਲ ਹੈ ਜਿੱਡਾ ਤੁਹਾਡੇ ਮਨ 'ਚ ਵਲਵਲ ਹੈ। ਸਾਡੇ ਮਨ 'ਚ ਵੀ ਆ ਵੀ ਛਾਲ ਮਾਰ ਕੇ ਦਿੱਲੀ ਕਿਵੇਂ ਪਹੁੰਚੀਏ। ਹਰਿਆਣੇ ਵਾਲੇ ਵੀਰ ਵੀ ਸੋਚਦੇ ਦਿੱਲੀ ਕਿਵੇਂ ਪਹੁੰਚੀਏ। ਜਿਹੜੇ UP ਦੇ ਉੱਤਲੇ 6-7 ਜ਼ਿਲ੍ਹੇ ਆ ਜਿਹੜੇ ਸਾਡੇ ਕਿਸਾਨ ਭਰਾ ਹੈ
साडा मकसद है वह भी उठ खड़न जो सारे उठ खड़े दिल्ली की संघी कुट लाँगे जे आप कल्ले एक पास्यों दिल्ली घेरी आप घिर जाएंगे तो सारे ने दिल्ली घेर लिया तो दिल्ली घिर जानी है अपने मसले हल हो जाएंगे तिने बिल खत्म हो जाएंगे आ सारिया जी आप गल करते हैं सारे का अपना हक ले लाँगे जिहड़ी अज गल है मेरे जिहड़े जिन्हें भी कलाकार है मेरी भैन है मेरे वीर है बहुत चंगी गल अगे वध रहे हैं पर जिहड़े ये लोग सोचते हैं अज आपां पंजाबी भाषा की गल करिए अज आपां पाणियां की गल भी करिए वीरो करनी है पंजाबी भाषा की गल भी करनी है पाणियां की गल भी करनी है पर अज लड़ाई साडी किसान बिल्लां दी है जे अज आपां पंजाबी भाषा की गल करांगे तो सोचांगे यूपी वाले साडे नाल लगन जे पंजाबी भाषा की गल करांगे हरियाणे वाले वीर साडे नाल लगन वो नहीं लगनगे उदों वह गल सिर्फ एक्ट की गल करांगे तो पूरा हिंदुस्तान अपने नाल खड़ा होगा जो आप जित गए तो समझ लो उदो अपनी सारिया अगले मसले आपे ही सूर हो जाएंगे मेरे वीरो यही है उत्तेजित नहीं होना हौसले रखना बुजुर्गों के नाल रहो जिहड़े साडे बुजुर्ग कह रहे हैं कोई ऐं थोड़ा दाड़ियाँ कोई ऐं नहीं चिट्टियां हुई जिहड़ा आपां नूं MSP कहिंदे ने कई कहिंदे बुजुर्गों ने की किया किसान यूनियन ने की किया 6% MSP जिहड़ा समान विकदा ना वो थोड़ा विकदा है याद रखो हरियाणे ते पंजाब वाले हो अपना तो 90% माल विकता ना MSP से यह इन्हों कुर्बानियां है बिहार च क्यों नहीं विकता बिहार का किसान नहीं उठा उड़ीसा च क्यों नहीं विकता उड़ीसा का किसान सुत्ता रहा पर साडे किसान पंजाब दे जिउंदे सी लड़ते सी हरियाणे वाले भी लड़े है तां करके इस क्षेत्र दे विच आपां अज तक यह समान लिया जे MSP ना रही थोड़े झोनिया का रेट 1000 रुपया कणक का रेट 1000 रुपया ठेके थोड़े 15000 आ जाने हैं जिहड़े ठेके लैणगे वह भी सुसाइड करनगे जिहड़े अगे मजदूरी करते हैं तीजा स्टैप वो भी मरणगे तो दुकाना से जाना किने है जो अपने जेब पैसा नहीं होया शहर कौन जाऊगा लड़ाई बहुत सोच समझ के लड़न वाली है वो तेजी वाली नहीं कहीए अच्छ मान लो अपने घर में अग लगी है सब तो पहले आप की संभालेंगे आपी की बाल्टी संभालेंगे तो उत्थे आप कह दीए यार मेरे घर का फर्नीचर चंगा नहीं सी ये भी ठीक होना चाहिए मेरा बाथरूम चंगा नहीं सी ये भी ठीक होना चाहिए मानदियाँ ठीक होना चाहिए पर जे अग बुझा ली तो ही ठीक हो जे आप की बाल्टी ना चक्की घर ही मच गया तो फिर आप करांगे इन्नी गल मैं दसना चाहना मेरे वीरों सारा हरियाणा सारा पंजाब अच्छ साढ़े सारे वीर आए हैं साडा वीर राजू है साडा संघर्ष की गंगानगर की बनी है राजस्थान की बनी है साढ़े खिचड़ साहब है बड़ी खुशी हुई गल सारे बुजुर्गों को वेख के मन में बड़ी तसली हुई जिदन थोड़ी लड़ पी असी भी दिल्ली में चलोंगे तो थोड़े नाल पहला जाके असी गोली खाने की हिम्मत रखते हैं थोड़े नाल पहला गोली खावे ये ना सोचो कि असी उत्थे ना पहुँचांगे पहुँचांगे लड़ाई लंबी है हौली हौली जितांगे यही मैं निवेदन करता हूं शांति रखो वाहेगुरु जी का खालसा पिंड च नहीं वड़न दिंदे जेड़ा एक जेड़ा तुसी ओ कीता ना पिंड च वड़न नहीं दिंदे ए भी जे पंजाब दे विच भी एक स्नेहा लाया जिदा साडे पिंड दे विच थोड़ा उच्ची बोल दियो साडे पिंड दे विच एक बोर्ड लाया सी BJP ते JJP दा इहदे BJP JJP दे उत्थे सांझी सरकार आ ते ओ बोर्ड असी लिख के लाया ते एक गल पक्की करके लाई है कि बोर्ड ओह लाऊगा जेड़ा इस गल ते पूरा खरा उतरूगा झूठा असी बोर्ड नहीं लाना ते तुसी जे पंजाब दे विच जेड़ा थोड़े नाल खड़ा है पहला मेरी एक नौजवान वीरां नूं एक बेनती आ क्योंकि भैन जी दे फेसबुक राही घट्टो घट्ट 1000 बंदा एकदम जुड़ जांदा है मेरे वीरो सरकार ने एक जिहड़ी IT सैल है जिहड़े आस पास मत्था गौरमेंट नाल है इंडिया दी गौरमेंट नाल उन्हां दा IT सैल है उन्होंने पंजाब दे विच इस मुद्दे नूं होर पक्खों जोड़न वास्ते भड़काउण वास्ते पंजाब नूं एक बार फिर जलाउण दी कोशिश कीती आ ओद जानते भी की नारे लगते हैं की होंगे है कोई कुछ हो रहा है हूँ सानू ना जी गैस है तैयार हो चुकी है उन्होंने एक सिलंडर के भरन की लड़ है एक मुठ होने की पर हरियाणे के इन्होंने अंदोलन कमजोर करने वास्ते आ जटा अंदोलन बनाता इस इन गलों गौर करना आप कित कि अलग अलग मोर्चा से लड़के ना अपनी लड़ाई तकड़ी नहीं लड़ सकते आप जो एक मुठ होकर लड़ा तो इस गल समझो इन्होंने UP के हूँ देखो तुम हाथरस के घटना हुई उन्होंने यादव तो दलित का करता ठाकुर से दलित का करता आ तोड़न की नीतियां ने तो तुम आपके IT सैलों सोशल मीडिया से तकड़े हो जाओ उन्होंने नाल नैशनल मीडिया की ताकत है जो बकाऊ गोदी मीडिया साड़ी खबर कोई नहीं लाता अज एजिटेशन हो रहे हैं पिछले घट्टो घट 15 दिन तो मेरे को ट्रेना बंद ने तो कि भी साड़ी खबर बन के नहीं आती वो खबर चला के तो 1-2 मिनट की चला आप तो पहला एक्ट भी जरूर पढ़ो एक्ट के गल् की ने तो गल् की रखने हूँ कल News 18 वाले ने एक बंद ने जाके पिछे जाके खबर पूछी कहें एक बुजुर्ग ने पूछता कहें एक्ट बारे दसो जी उन्होंने की पता बेचारा वो एक साधारण किसान है तुम पहला पढ़ाई करो एक्ट की कि 3 बिल की ने सोध बिल की है 2000 का जी स्टॉक जी इन्होंने सीमा कटती वह बिल की है इन्होंने कॉन्ट्रैक्ट फार्मिंग है वो बारे पढ़ के तो दूजी गल तुसी इतिहास के विच एक नज़र मारो जिदा लाला लाजपत राय से लाठियां लगियां तो जलियांवाले बाग के उपर जाके गोली चली वो तो बाद क्रांति पैदा हुई है गोली मारन नाल नहीं गोली खाण नाल क्रांति पैदा होनी है
ਤੇ ਇੰਨੀ ਬੇਨਤੀ ਆ ਹੱਥ ਜੋੜ ਕੇ ਕਿ ਪਲੀਜ਼ ਜਿਹੜੀਆਂ ਮਤਲਬ ਕਿ ਚਾਲਾਂ ਨੇ ਦਿੱਲੀ ਦੀਆਂ, ਦਿੱਲੀ ਸਾਡੀ ਕਦੀ ਸਗੀ ਨਹੀਂ ਹੋਈ, ਪਰ ਜੇ ਤੁਸੀਂ ਕਹਿੰਦੇ ਵੀ ਦਿੱਲੀ ਸਾਡੇ ਬਜ਼ੁਰਗਾਂ ਲਈ ਸਾਡੇ ਜਿਹੜੇ ਯੋਧੇ ਰਹੇ ਉਹਨਾਂ ਨੇ ਆਹ ਵੀ ਗੱਲ ਆਖੀ ਹੈ, ਕਹਿੰਦੇ ਦਿੱਲੀ ਦਾ ਕੀ ਜਿੱਤਣਾ ਜਿਵੇਂ ਬਿੱਲੀ ਮਾਰਨੀ, ਉਹ ਦਿੱਲੀ ਵੀ ਆਪਾਂ ਜਿੱਤ ਲਉਂਗੇ ਪਰ ਪਹਿਲਾਂ ਇੱਕਮੁੱਠ ਹੋ ਕੇ ਇੱਕ ਸੁਨੇਹਾ ਲਾਈਏ ਅਤੇ ਆਪਣੇ ਪਿੰਡਾਂ ਦੇ ਵਿੱਚ ਕਮੇਟੀ ਬਣਾਓ, ਉਹਦੇ ਵਿੱਚ ਚਾਹੇ ਕਿਸੇ ਵੀ ਪਾਰਟੀ ਤੋਂ ਸੰਬੰਧਿਤ ਹੋਵੇ, ਜਿਹੜੇ ਸੁਲਝੇ ਹੋਏ ਬੰਦੇ ਨੇ 11-11 ਬੰਦੇ ਦੀ 11-11 ਮੈਂਬਰਾਂ ਦੀ ਕਮੇਟੀ ਬਣਾਓ, ਕਮੇਟੀ ਬਣਾ ਕੇ ਆਪਣੇ ਪਿੰਡ ਦੀ ਕਮੇਟੀ ਨੂੰ ਤਕੜਾ ਕਰੋ। ਅਸੀਂ ਹਰਿਆਣੇ ਦੇ ਵਿੱਚ ਆਹੀ ਕੀਤਾ ਹੈ, ਅੰਬਾਲੇ ਦੇ ਵਿੱਚ ਅਸੀਂ 202 ਪਿੰਡਾਂ ਦੇ ਵਿੱਚ ਕਮੇਟੀ ਖੜੀ ਕਰ ਚੁੱਕੇ ਹਾਂ, ਜਿਹਦੇ ਵਿੱਚ ਚਾਹੇ ਬੇਸ਼ੱਕ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ ਪਰ ਉਹ ਸਾਡੇ ਨਾਲ ਖੜਨ ਨੂੰ ਤਿਆਰ ਹੈ, ਜਿਹੜੀ ਵਿਚਾਰਕ ਸਾਡੀ ਸਾਂਝਾ ਉਹ ਇੱਕ ਹੋਣੀ ਚਾਹੀਦੀ ਹੈ। ਇੰਨੀ ਕੁ ਬੇਨਤੀ ਕਬੂਲ ਕਰੋ, ਬਹੁਤ ਬਹੁਤ ਧੰਨਵਾਦ ਬੀਬੀ ਜੀ ਦਾ। ਅਜੇ ਖਾਲਸਾ ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਜਿੰਨੇ ਵੀ ਲਾਈਵ ਦੇਖ ਰਹੇ ਜਥੇਬੰਦੀਆਂ ਸਾਨੂੰ ਹੁਕਮ ਕਰਨਗੀਆਂ ਅਸੀਂ ਉਵੇਂ ਚੱਲਾਂਗੇ।